back to channel we are Bahel brothers to so guys good morning pale sab to pehla sab nu vach chuke ne dopahar de saadi good morning hoye taadi good afternoon ho chuki honi par koi dikkat nahi jadon utho odon savera koi dikkat nahi haan te assi nashta vagera kar chuke hain done nashta vagera ho chuka apna complete te main ki kiya nahi main kehta usi khayda te main kal hair style karaya si eh jaan ke kat pasand aaya kal wala vlog dekh liya hona te guys karan kare baitha va करन अपना इंजॉय कर रहा गाने गुने ला के मैनू थोड़ा कम पै रहा है मैं चलना बाहर की कम पै रहा है मैं अपनी वीडियोस एडिट करवा चला वा जेडी मैं ने वीडियोस एडिट करवाने जेडी जदों हमने पापिया से थोड़ा टाइम पहले ने बनाई है से एक्सप्लेन करेगा उन्होंने पता नहीं लगे उसे कि तू कर उसने कर मैं छोड़ दिया मैं मैनेजर साडा रखया है अपना ते ए करे बैठ के एंजॉय कर गाइस हाउस में मैं जाके वीडियो एडिट करवावा फिर तानू आके मिलना बाकी गल्ला बात आप आके करते हैं बाकी पिछो व्लॉग करन बनाऊगा जो बनाऊगा ते ओथे जाके फ्रेंड्स व्लॉग बनाएगा जो वीडियो एडिट हो रही होगी तानू माड़ी माड़ी क्लिपा दिखाऊगा हां जे पॉसिबल होया तो मैं जरूर करांगा बाकी मिलदे तानू थोड़े टाइम बाद बिना मैं खाली लो जी सिंगर भी इत्थे आ चुके हैं ते असी भी इत्थे पहुंच चुके हैं अपना काम करवाने लई गर्मी होवे सर्दी होवे आपा वीडियो बना तो नहीं हटना ते पाजी किवें चल रहा वीडियो एडिटिंग चलो एक देख लो बाकी पूरी वीडियो दिखावांगे एक अद्धी क्लिप दिखाने साउंड नहीं साउंड आऊगा तो कॉपीराइट आ जाऊगा आप इंस्टा चेक कर लियो वीडियो साडियां ते बाकी हुण आपां मैं कहा थोड़ा बहुत व्लॉग दिखा लिया क्योंकि मैं घरे कह के आया सीगा कि व्लॉग दिखावांगा मैं सो बाकी तुहानू मिलदे आ घरे जाके ते थोड़ी बहुत वीडियो सो तुहानू दिखाना वा भाजी बहुत बहुत धन्यवाद तुहाडा चले हैं भाई हाथ ना जोड़ो जा रहे हैं चले हैं चले हैं नहीं भाई तुसी करो रेस्ट चंगा भाजी ओके भाजी डन तो हाँ जी बात ऐसी है घर जैसी है ये डायलॉग बहुत टाइम से मेरे को हैबिट लग चुके बोलने के तो मैंने ब्लॉग डाल दिया फाइनली पहले मैंने ब्लॉग एडिट करा थंबनेल बनाया साथ में थोड़े गाने मैंने सुने चिल मारा और फाइनली मैंने ब्लॉग अपलोड कर दिया है और अभी मैं सोच रहा हूँ कि मेरे बहुत ज़्यादा क्रेविंग हो रही कि मैं कुछ फ्रूट्स या कुछ ठंडा या कुछ ऐसे मस्त सा खाऊँ सो आई वॉज थिंकिंग कि मैं बाहर जाके ले आता हूँ कुछ अपने लिए और कन्नू के लिए भी स्पेशली बिकॉज कन्नू के लिए हम यूजुअली जो हम खाते जैसे हम खाना खाते हैं या कुछ खाते हैं एक टाइम उनको वही भोग लगा देते हैं पर उनका प्याज अदरक वगैरह के अलग बनता है मतलब उनका अलग रहता है हमारा अलग रहता है तो अभी उनके लिए भी कुछ नहीं पड़ा फिलहाल तो मम्मा सोच रहे थे कि क्या बनाएं या क्या करें सो आई वॉज थिंकिंग कि बाहर से कुछ ले आऊँ और अगर ट्राई हो पाया आई एम नॉट श्योर बट अगर ट्राई हो पाया तो मैं शायद कोई न्यू रेसिपी ट्राई करूंगा आज शायद नॉट श्योर तो चलते हैं मार्केट दिखाते हैं फिर आपको ये ट्रांजेक्शन यही ख़त्म होता है क्योंकि मुझे अभी याद आ रहा है कि एक्टिवा तो प्रिंस ले गया यार एक्टिवा प्रिंस लेके गया उसकी वेट करनी पड़ेगी जब वो आएगा तब हम कहीं जा पाएंगे कुछ लेने के लिए तब तक हमें घर पर बैठना पड़ेगा मम्मी ब्लॉग इन्जॉय कर रही है मैं गर्मी में सड़ रहा हूँ और सबसे बड़ा वाला बकचोदी जो हमारी लाइफ में हो गई है हमारा एसी ख़राब हो रखा है इसके कंप्रेशर में कोई दिक्कत है क्या करें अब मैं किसी को कॉल करता हूँ पूछता हूँ क्या हो सकता है नहीं तो गर्मी में सड़ूंगा यार और क्या कर सकते हैं बताओ तो गाइस मैंगोस तो हमने ले लिए हैं साथ में मुझे दिखी है लीची भैया बढ़िया बड़ी लीची दिखा रहे नीचे एकदम ताजी इसका क्या प्राइस है ये 200 रुपये वो कितने की है और 120 रुपये की मीठी होगी कौन सी वाली दोनों मीठी होगी पक्की बात देखते हैं गाइस लेट्स सी 5 मिनट के लिए बाहर जाओ हालत टाइट हो जाती इतनी गर्मी शॉपिंग डन वी आर एट होम चलो ऊपर से भी सर हूँ असं लैके आए गन्ने का जूस स्पेशली टू हाइड्रेट योर बॉडी ठीक है जी पियो आराम नाल ते ऑल टाइम ऑल टाइम ऑल टाइम तारक मेहता का उल्टा चश्मा सर साडी गल होई सी तुसी जाओगे व्लॉग बना के लियाओगे ओ माय गॉड
ਤੁਹਾਡਾ ਫੇਵਰਿਟ ਕੈਰੈਕਟਰ ਕਿਹੜਾ ਜੇਠਾ ਲਾਲ ਦੇ ਇਹਦੇ ਵਿੱਚ ਰੋਲ ਦੱਸਿਓ ਮਾਮੀ ਜੀ ਆਪਾਂ ਕੀ ਕੀ ਲੈ ਕੇ ਆਇਆ ਤੁਹਾਨੂੰ ਮੈਂ ਦੱਸਦਾ ਫਟਾਫਟ ਤਾਂ ਤੁਸੀਂ ਹੁਣ ਕੀ ਕਰਨਾ ਮੈਂ ਉਹ ਵੀ ਦੱਸਦਾ ਤੁਹਾਨੂੰ ਫਟਾਫਟ ਮੈਂ ਲੈ ਕੇ ਆਇਆ ਇੱਕ ਮੈਂਗੋਜ਼ ਇੱਕ ਲਿਆ ਮੈਂ ਕੱਚੇ ਅੰਬ ਇੱਕ ਲਿਆ ਮੈਂ ਲੀਚੀ ਲੀਚੀਆ ਪੌਦੇ ਖਾ ਲਾਂਗੇ ਅੰਬਿਆ ਪੌਦੇ ਖਾ ਲਾਂਗੇ ਅਤੇ ਆਪਾਂ ਕੱਚੇ ਅੰਬ ਦਾ ਬਣਾਉਣਾ ਹੁਣ ਆਮ ਪੰਨਾ ਮੈਂ ਹੁਣੇ ਜਸਟ ਕੀਤੀ ਵੀਡੀਓ ਦੇਖੀ ਆ ਅੰਬ ਪੰਨਾ ਟਰਾਈ ਕਰਨ ਲੱਗੇ ਆਪਾਂ ਬਸ ਆ ਪਹਿਲਾਂ ਪੀ ਲਈਏ ਉਸ ਤੋਂ ਅਸੀਂ ਅੰਬ ਪੰਨਾ ਬਣਾਵਾਂਗੇ ਤੁਹਾਨੂੰ ਮੇਰੀ ਰੈਸਪੀ ਦੱਸਾਂਗੇ ਕਿੱਦਾਂ ਬਣਾਉਂਦੇ ਆ ਫਟਾਫਟ ਫਟਾਫਟ ਅਤੇ ਇੱਕ ਸ਼ੂਜ਼ ਕੱਢਿਆ ਇੱਕ ਸ਼ੂਜ਼ ਬਾਅਦ 'ਚ ਪਾਊਂਗਾ ਮੈਂ ਜਾਣ ਵਾਲਾ ਸੀ ਜਿਮ ਅਤੇ ਇੱਥੇ ਸਾਡੇ ਪਏ ਹੁੰਦੇ ਸਾਰੇ ਸ਼ੂਜ਼ ਇਹਦੇ ਵਿੱਚ ਮੰਮਾ ਨੇ ਮੇਰੇ ਉਹ ਸ਼ੂਜ਼ ਵੀ ਰੱਖੇ ਜਿਹੜੇ ਮੈਂ ਡੇਲੀ ਟਾਈਮ 'ਤੇ ਵੇਅਰ ਕਰਦਾ ਹੋ ਬੜੀ ਗਰਮੀ ਹੈ ਅਤੇ ਹੁਣ ਮੈਂ ਸ਼ੂਜ਼ ਕੱਢ ਲਏ ਨੇ ਸ਼ੂਜ਼ ਪਾ ਕੇ ਆਪਾਂ ਜਾਵਾਂਗੇ ਜਿਮ ਗਰਮੀ ਬਹੁਤ ਜ਼ਿਆਦਾ ਹੈ ਅਤੇ ਜਿਹੜਾ ਸਾਡਾ ਪਲੈਨ ਸੀ ਆਮ ਪੰਨਾ ਵਾਲਾ ਉਹ ਕੈਂਸਲ ਹੋ ਗਿਆ ਕੋਈ ਆਮ ਪੰਨਾ ਉਮ ਪੁੰਨਾ ਨਹੀਂ ਬਣ ਰਿਹਾ ਕੱਲ੍ਹ ਦੇਖਾਂਗੇ ਜੋ ਕੁਝ ਬਣੇਗਾ ਕਿ ਨਹੀਂ ਬਣੇਗਾ ਹਾਂਜੀ ਦੀਦੀ ਠੀਕ ਹੋ ਹੋਰ ਹਾਂਜੀ ਤੁਸੀਂ ਕੁਛ ਕਹਿ ਰਹੇ ਸੀਗੇ ਚੁਪੇੜਾਂ ਤੇਰੇ ਪੈਣ ਵਾਲੀਆਂ ਹੋਈਆਂ ਰੈਂਡਮ ਵਲੌਗ ਰੈਂਡਮ ਸਾਰਾ ਕੁਝ ਵਿੱਚ ਆ ਜਾਂਦਾ ਹੋ ਮੈਨੂੰ ਨਾ ਇਸ ਗੱਲ ਦੀ ਬੜੀ ਖੁਸ਼ੀ ਹੈ ਮੈਂ ਜਦੋਂ ਇੱਕ ਸੈਕਿੰਡ ਪਹਿਲਾਂ ਮੈਂ ਲਾਈਟ ਚਲਾਵਾਂ ਇੱਧਰ ਲਾਈਟ ਬਹੁਤ ਗੰਦੀ ਆ ਰਹੀ ਹਾਂ ਮੇਰੇ ਤੋਂ ਜਦੋਂ ਇੱਕ ਫੋਨ ਸੀ ਨਾ ਉਦੋਂ ਮੈਂ ਸੋਚਦਾ ਸੀ ਕਿ ਯਾਰ ਕਾਸ਼ ਬੰਦੇ ਦੋ ਫੋਨ ਹੋਣ ਇੱਕ ਨਾ ਬੰਦਾ ਕਾਲ ਕਰੇ ਜਾਂ ਚਾਰ 'ਤੇ ਲਗਾਓ ਫਟਾਫਟ ਦੂਜਾ ਫੋਨ ਕੱਢ ਕੇ ਵੀਡੀਓ ਬਣਾ ਲਏ ਅਤੇ ਹੁਣ ਮੈਂ ਉਹੀ ਕਰ ਲੈਣਾ ਫਟਾਫਟ ਅਤੇ ਇਹ ਦੇਖੋ ਮੇਰੀ ਗੱਲ ਸੁਣਾ ਤੁਹਾਨੂੰ ਬੈਕ ਤੋਂ ਸਾਨੂੰ ਵੇਟ ਵੇਟ ਆਹ ਸ਼ੂਜ਼ ਆਵਾਜ਼ ਕੱਟ ਕਰੀ ਆਹ ਸ਼ੂਜ਼ ਦੇਖੋ ਯਾਰ ਪ੍ਰਿੰਪਰੀ ਤੋਂ ਆਉਣੇ ਵਾਲੇ ਸ਼ੂਜ਼ ਦੇਖਿਆ ਇੰਨੇ ਪਾਣੀ ਮੈਂ ਤਾਂ ਹੀ ਕੱਢਿਆ ਵਾਲੇ ਸ਼ੂਜ਼ ਇਹ ਪਾਊਗਾ ਇੱਕ ਇੰਚ ਮੈਂ ਪਾਊਂਗਾ ਅਤੇ ਇੱਕ ਰੱਖ ਦੂੰਗਾ ਐਡੀ ਟੈਂਸ਼ਨ ਵਾਲੀ ਕੋਈ ਗੱਲ ਸੀਗੀ ਖਲੇਰਾ ਤਾਂ ਸੁੱਖ ਨਾ ਪੈ ਹੀ ਗਿਆ ਆ ਮੋਟੂ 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 ਏ ਆ ਚਲੋ ਹੁਣ ਸ਼ੂਜ਼ ਪਾਉਣੇ ਫਿਰ ਮਿਲਦੇ ਹਾਂ ਬਾਏ ਇੱਕ ਗੂੜਾ ਐ ਪਿਆ ਇੱਕ ਗੂੜਾ ਐ ਰਿਹਾ ਜਦੋਂ ਵੇਖੋ ਜਦੋਂ ਆਪਾਂ ਤਿਆਰ ਹੋਣਾ ਉਦੋਂ ਇਹਨੇ ਤਿਆਰ ਹੋਣਾ ਜਦੋਂ ਆਪਾਂ ਜਿਮ ਜਾਣਾ ਉਦੋਂ ਹੀ ਇਹਨੇ ਜਿਮ ਜਾਣਾ ਚੁੱਪ ਬਸ ਜਾਣਾ ਬਕਵਾਸ ਸੀ ਬਸ ਬਸ ਹੋ ਗਿਆ ਸੋ ਫਾਈਨਲੀ ਆਈ ਐਮ ਬੈਕ ਫਰੋਮ ਜਿਮ ਕਾਫੀ ਜ਼ਿਆਦਾ ਟਾਇਰਡ ਹੀ ਥਾ ਆਜ ਬਾਈ ਟ੍ਰਾਈ ਥਾ ਆਈ ਟ੍ਰਾਈ ਮਾਈ ਬੈਸਟ ਕਿ ਮੇਰੀ ਬੋਡੀ ਬਣ ਜਾਏਗੀ ਅਭੀ ਬਾਕੀ ਲੈਟਸ ਸੀ ਸੋ ਇਟਸ ਟਾਈਮ ਫੋਰ ਹੈਵਿੰਗ ਮਾਈ ਡਾਇਟ ਯੇ ਮੈਂ ਐਕਚੁਅਲੀ ਕਲਿੱਪ ਸਪੈਸ਼ਲੀ ਇਸੀ ਲਈ ਲੀ ਹੈ ਬਿਕੋਜ਼ ਬਹੁਤ ਲੋਕ ਮੇਰੇ ਸੇ ਪੂਛ ਰਹੇ ਥੇ ਕਿ ਆਪ ਡਾਇਟ ਮੇ ਕਿਆ ਖਾਤੇ ਹੋ ਮੈਨੂੰ ਬੋਲਾ ਥਾ ਨੋਨ ਵੈਜ ਐਂਡ ਦੇ ਸੈਟ ਕਿ ਆਪਣੇ ਘਰ ਮੈਂ ਕੰਨੂ ਰੱਖੇ ਹੋਏ ਤੋ ਕੈਫੇ ਤੋ ਇਹ ਅਲਗ ਰੂਮ ਹੈ ਹਮਾਰਾ ਜਾਂ ਬਾਹਰ ਜਗ੍ਹਾ ਹੈ ਹਮਾਰੀ ਵਹਾਂ ਪੇ ਅਗਰ ਨੋਨ ਵੈਜ ਜਾਂ ਕੁਛ ਵੀ ਅਸੀਂ ਨੋਨ ਵੈਜ ਆਈਟਮ ਆਤੀ ਹੈ ਤੋ ਹਮ ਬਾਹਰ ਖਾਤੇ ਹੈ ਔਰ ਉਸ ਰੂਮ ਮੈਂ ਸੋਤੇ ਵੀ ਨਹੀਂ ਹੈ ਯੂਜੁਅਲੀ ਬਾਹਰ ਸੋ ਲੇਤੇ ਕਹੀਂ ਔਰ ਸੋ ਲੇਤੇ ਫਿਰ ਨੈਕਸਟ ਡੇ ਜਬ ਹਮ ਦੁਬਾਰਾ ਸ਼ਾਰ ਲੇਤੇ ਹੈ ਅਸੀਂ ਸਹੀ ਹੋਤੇ ਹੈ ਉਸਕੇ ਬਾਅਦ ਉਨਕੇ ਬਾਅਦ ਜਾਤੇ ਹੈ ਅਭੀ ਮੇਰੇ ਕੋ ਬਹੁਤ ਜ਼ਿਆਦਾ ਭੁੱਖ ਲੱਗਦੀ ਹੈ ਮੈਂ ਆਪਣੀ ਡਾਇਟ ਖਾਤਾ ਹੂੰ ਪਹਿਲੇ ਫਟਾਫਟ ਕਿਉਂਕਿ ਮੈਂ ਆਲਰੇਡੀ ਲੇਟ ਹੋ ਚੁੱਕਾ ਹੂੰ ਉਸਕੇ ਬਾਅਦ ਮਿਲਦਾ ਹੂੰ ਅਭੀ ਇਸ ਉਧਰ ਨਾ ਇੱਕਦਮ ਸੇ ਦਿਨ ਕੈਸੇ ਹੋ ਗਿਆ ਕਿਉਂਕਿ ਇਹ ਸ਼ੂਟ ਹਮ ਅਗਲੇ ਦਿਨ ਲੈ ਰਹੇ ਆ ਬਿਕੋਜ਼ ਰਾਤ ਕੋ ਹਮ ਰਾਤ ਨੂੰ ਬਹੁਤ ਜ਼ਿਆਦਾ ਲੇਟ ਹੋ ਚੁੱਕੇ ਸੀਗੇ ਐ ਵੀ ਟਾਇਰ ਆਪਾਂ ਪੰਜਾਬੀ ਚ ਬੋਲਦੇ ਸੱਚ ਰਾਤ ਤੇ ਆਪਾਂ ਕਾਫੀ ਲੇਟ ਹੋ ਗਏ ਸੀ ਹਾਂ ਕਾਫੀ ਲੇਟ ਹੋ ਗਏ ਸੀ ਐ ਵੀ ਟਾਇਰ ਸੀਗਾ ਮੈਂ ਵੀ ਟਾਇਰ ਸੀ ਸੋ ਅਸੀਂ ਰੈਸਟ ਕੀਤੀ ਸੋ ਤਾਂ ਦੱਸਣਾ ਜਾਵਾਂਗੇ ਇਹਨਾਂ ਨੇ ਵੀ ਜਿਮ ਸ਼ੁਰੂ ਕਰ ਲਿਆ ਤੁਹਾਡਾ ਕਿਹੜਾ ਜਿਮ ਚੱਲ ਰਿਹਾ ਕੀ ਜਿਮ ਚੱਲ ਰਿਹਾ ਦੱਸੋ ਤੁਸੀਂ ਆਪਣੇ ਬਾਰੇ ਥੋੜਾ ਕੱਲ ਮੇਰੀ ਚੈਸਟ ਸੀਗੀ ਅੱਜ ਮੇਰੀ ਹੈ ਬਾਈਸੈਪ ਤੇ ਟ੍ਰਾਈਸੈਪ ਤੇ ਤਾਂ ਲੱਗਦਾ ਤੁਹਾਡੀ ਬੋਡੀ ਬਣ ਜਾਏਗੀ ਬਿਲਕੁਲ ਤਾਂ ਲੱਗਦਾ ਕਿ ਸਾਡੀ ਬੋਡੀ ਬਣ ਜਾਏਗੀ ਜਿਹੜਾ ਸ਼ਿੱਦਤ ਨਾਲ ਕੰਮ ਕਰੇ ਸਭ ਕੁਝ ਹੁੰਦਾ ਕਿ ਛਿੱਦੀ ਸ਼ਿੱਦਤ ਸ਼ਿੱਦਤ ਨਾਲ ਕੰਮ ਕਰੇ ਠੀਕ ਹੈ ਇਹਦੀ ਗੋਗੜ ਵੇਖ ਲਓ ਹੁਣ ਮੇਰੀ ਵੀ ਗੋਗੜ ਵੇਖ ਲਓ ਅਤੇ ਤੁਹਾਨੂੰ ਅਪਕਮਿੰਗ ਇੱਕ ਮਹੀਨੇ ਦੇ ਵਿੱਚ ਅਸੀਂ ਦੱਸਾਂਗੇ ਕਿਹਦਾ ਰਿਜ਼ਲਟ ਕੀ ਆਉਂਦਾ ਠੀਕ ਹੈ ਬਾਕੀ ਗਰਮੀ ਕਾਫੀ ਵੱਧ ਚੁੱਕੀ ਹੈ ਸਿਰ ਨੇ ਲਗਾਉਣਾ ਸ਼ੁਰੂ ਕਰਤਾ ਤੇਲ ਦਾੜੀ ਨੂੰ ਦਾੜੀ ਆ ਜਾਏ ਭਾਅ ਜੀ ਦੀ ਅਤੇ ਬਾਕੀ ਦੂਜੀ ਗੱਲ ਚਾਹਾਂਗੇ ਕਿ ਵਲੌਗ ਇੱਥੇ ਖਤਮ ਹੁੰਦਾ ਵਾ ਦਿਸ ਇਜ਼ ਐਂਡ ਆਫ ਵੀਡੀਓ ਹੋਪ ਯੂ ਗਾਇਸ ਲਵ ਇਟ ਅਗਰ ਆਪਕੋ ਵੀਡੀਓ ਅੱਛੀ ਲੱਗੀ ਤੋ ਲਾਈਕ ਮੈਨ ਸ਼ੇਅਰ ਔਰ ਸਬਸਕ੍ਰਾਈਬ ਕਰਨਾ ਨੋਟੀਫਿਕੇਸ਼ਨ ਬੈਲ ਕਰ ਦੇਣਾ ਬਿਲਕੁਲ ਨਹੀਂ ਭੁੱਲਣਾ ਅਰ ਪੰਜਾਬੀ ਬੋਲਿਆ ਕਰਨਾ ਸਬਸਕ੍ਰਾਈਬ ਦੇ ਨਾਲ ਨੋਟੀਫਿਕੇਸ਼ਨ ਬੈਲ ਨੂੰ ਔਨ ਕਰਨਾ ਬਿਲਕੁਲ ਨਾ ਭੁੱਲਿਓ ਤੇ ਮੇਨ ਗੱਲ ਜਿਹੜੀ ਮੈਂ ਪੁੱਛਣੀ ਸੀ ਇੱਕ ਉਹ ਆ ਕਿ ਅਸੀਂ ਵਲੌਗ ਕਿਹੜੇ ਟਾਈਮ ਨੂੰ ਪਾਇਆ ਕਰੀਏ ਕੋਈ ਫਿਕਸ ਇੱਕ ਟਾਈਮ ਦਾ ਡੇਲੀ ਵਲੌਗ ਸਾਡਾ ਪਸੰਦ ਆ ਰਿਹਾ ਨਹੀਂ ਆ ਰਿਹਾ ਸਭ ਕੁਝ ਨਹੀਂ ਆ ਤਾਂ ਆ ਹੀ ਰਿਹਾ ਹੋਏਗਾ ਕਿਹੜੇ ਟਾਈਮ ਤੇ ਪਾਈਏ ਪਾਣਾ ਆਪਾ ਹੈ ਜਿਵੇਂ ਗਰਮੀਆਂ 'ਚ ਘਰੇ ਬੈਠੇ ਕੋਈ ਤੁਹਾਨੂੰ ਸੋਚ ਰਿਹਾ ਕੁਛ ਸੋਚ ਰਹੇ ਹੋ ਕਿ ਇਦਾਂ ਦਾ ਵਲੌਗ ਬਣਾਈ ਜਾਣਾ ਸਾਨੂੰ ਕਮੈਂਟ ਜ਼ਰੂਰ ਦੱਸਿਓ ਤੇ ਮੇਨ ਗੱਲ ਸਾਨੂੰ ਟਾਈਮ ਜ਼ਰੂਰ ਦੱਸਿਓ ਕਿ ਕਿਹੜੇ ਟਾਈਮ ਤੇ ਵਲੌਗ ਪਾਇਆ ਕਰੀਏ ਬਿਕੋਜ਼ ਟਾਈਮ ਫਿਕਸ ਹੋਏਗਾ ਤਾਂ ਅਸੀਂ ਪਾਰਟੀਕੂਲਰ ਉਹ ਟਾਈਮ ਤੇ ਵਲੌਗ ਆਏਗਾ ਡੇਲੀ ਭਾਈ ਮੈਨੂੰ ਪਸੀਨਾ ਬਾਕੀ ਮਿਲਦੇ ਹਾਂ ਬਾਅਦ ਚ ਬਾਏ ਟੇਕ ਕੇਅਰ ਲਵ ਯੂ